ਓਏ ਜੁਗਨੀ ਮੇਰੀ ਛੋਰੀ ਸੈਨ, ਤੂੰ ਉਹਦੇ ਲਈ ਪਰੇਸ਼ਾਨ ਹੋਣਾ ਬੰਦ ਕਰ ਦੇ। ਉਹਨੇ ਤਾਂ ਸਾਰੀ ਤਿਆਰੀ ਕਰ ਵੀ ਲਈ ਹੋਣੀ ਹੈ। ਨਾਲੇ ਉਹਦੇ ਲਈ ਤਾਂ ਮੈਨੂੰ ਕਦੇ ਚਿੰਤਾ ਹੋਈ ਨਹੀਂ। ਨਾਲੇ ਹੁਣ ਮੈਨੂੰ ਉਹਦੀ ਨਹੀਂ ਤੇਰੀ ਚਿੰਤਾ ਹੈ। ਤੂੰ ਮੈਨੂੰ ਇਸ ਲਈ ਜਲਦੀ ਬੁਲਾ ਰਹੀ ਹੈ ਨਾ ਕਿ ਜਦੋਂ ਤੱਕ ਮੈਂ ਘਰ ਨਹੀਂ ਆਉਂਦਾ ਉਦੋਂ ਤੱਕ ਟੈਚੀ ਬੰਦ ਹੀ ਨਹੀਂ ਹੋਣਾ ਚੁਗਨੀ ਦਾ। ਇੰਨਾ ਸਮਾਨ ਜੋ ਪਾ ਦੇਣਾ ਸੂ ਤੂੰ ਉਹਦੇ 'ਚ, ਬਈ ਰੋਕੂ ਨਾ ਮੈਂ ਤੈਨੂੰ, ਸਮਝੋ ਸੂ ਮਾਂ ਦਾ ਦਿਲ ਸੈ। ਸਾਡੀਆਂ ਬੇਟੀਆਂ ਹੈ ਹੀ ਇੰਨੀਆਂ ਪਿਆਰੀਆਂ, ਪਰ ਕੀ ਕਰੀਏ, ਆਪਣੇ ਤੋਂ ਦੂਰ ਕਰਦਿਆਂ ਦਿਲ ਦੁੱਖ ਐਸੇ ਭੇਜਣਾ ਤਾਂ ਪੜੇਗਾ। ਦੇਖ ਭਗਵਾਨ, ਬਦਲਾਅ ਜ਼ਿੰਦਗੀ ਦਾ ਇੱਕ ਨਿਯਮ ਹੈ। ਵੈਸੇ ਵੀ ਸਾਡੀ ਜੁਗਨੀ ਹੁਣ ਛੋਟੀ ਨਹੀਂ ਰਹੀ, ਵੱਡੀ ਹੋ ਗਈ ਸੈ, ਸਮਝਦਾਰ ਵੀ ਹੋ ਗਈ ਸੈ। ਪਰ ਕੁਝ ਸਾਲਾਂ ਤੱਕ ਵਿਆਹ ਹੋ ਜਾਣਾ ਸੀ, ਫਿਰ ਵੀ ਤਾਂ ਭੇਜਣੀ ਪੈਣੀ ਹੈ। ਕੀ ਕਰੀਏ, दुनिया की रीति ऐसी है। अब बेटियां पढ़ ली है, अब कमाने जा रहे से, फिर दूर नौकरी लगेगी, दूर चली जाएगी। खैर ये सब कुछ तो चलता ही रहना है। तू चिंता न कर, मैं है ना। आटो चला के इन्ने पैसे तो बच ही जाते हैं कि असी अपनी बेटियां ने कोई कमी ना आने देना। ये बात असा दोनों को पता है। बस तू विश्वास रख माता रानी ते। वैसे भी साडियां बेटियां संस्कारी से, होर की चाहिए। चल छट लिया तू मेरा डब्बा दे, भी गल्लां दे नाल तू दा ढिड पूरा कर लेगी। मैं तो सारा दिन भुखा रहांगा।